ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਪਾਰਟੀ ਦੀਆਂ ਪਿਛਲੀਆਂ ਮੁਹਿੰਮਾਂ ਦੇ ਨੁਕਸਾਨ ਨੂੰ ਪੂਰਾ ਕਰਨ ਅਤੇ ਕੈਨੇਡੀਅਨਜ਼ ਦੇ ਵਿਸ਼ਾਲ ਸਮੂਹ ਨਾਲ ਇਸ ਦੀ ਭਰੋਸਾਯੋਗਤਾ ਅਤੇ ਸੰਬੰਧਾਂ ਨੂੰ ਬਹਾਲ ਕਰਨ ਦੇ ਵਾਅਦੇ ਨਾਲ ਸੰਘੀ ਕੰਜ਼ਰਵੇਟਿਵ ਲੀਡਰਸ਼ਿਪ ਦੀ ਦੌੜ ਵਿੱਚ ਸ਼ਾਮਲ ਹੋਏ। ਬਰੈਂਪਟਨ ਦੇ ਕੁਈਨਜ਼ ਮੈਨੋਰ ਇਵੈਂਟ ਸੈਂਟਰ ਵਿੱਚ ਲੋਕਾਂ ਦੇ ਵੱਡੇ ਇਕੱਠ ਨੂੰ ਸੰਬੋਧਨ ਕਰਦੇ ਬਰਾਊਨ ਨੇ ਆਪਣੇ ਆਪ ਨੂੰ ਇੱਕ ਜੁਝਾਰੂ ਅਤੇ ਇੱਕ ਜੇਤੂ ਵਜੋਂ ਪੇਸ਼ ਕੀਤਾ। ਉਹਨਾਂ ਕਿਹਾ ਕਿ ਕੰਜ਼ਰਵੇਟਿਵਾਂ ਨੂੰ ਇਸ ਮੁਹਿੰਮ ਵਿੱਚ ਇੱਕ ਚੋਣ ਕਰਨ ਦੀ ਲੋੜ ਹੈ ਕਿ ਉਹ ਵਿਰੋਧੀ ਧਿਰ ਵਿੱਚ ਬਣੇ ਰਹਿਣਾ ਚਾਹੁੰਦੇ ਹਨ ਜਾਂ ਅਸਲ ਵਿੱਚ ਸਰਕਾਰ ਬਣਾਉਣਾ ਚਾਹੁੰਦੇ ਹਨ। He knew that there could be no contradiction in caring passionately about the environment and caring about our economy. As leader, I will oversee a Conservative Party membership-wide consultation or letting down those in our party who have been members for years. That leader is me. I've been able to unite Canadians behind a positive Conservative vision, and I've won. There are many Conservatives who talk a big game about knowing how to break through in the seat-rich GTA, but have never delivered. My team here in the GTA has already got that job done. Brampton has been a Liberal fortress 3 elections in a row, and I built a winning coalition here as a Conservative. As a provincial leader, I won by-elections in areas that Conservatives didn't exist in years, like Scarborough Rouge River. Mark my words, with me as Conservative Party leader, there will no longer be free passes for Liberal seats in suburban Canada. In fact, with me, there will be no safe Liberal seats. Service must, above all else, make sure Western Canadians are equally represented in Ottawa. I would never, ever abstain on a vote that gave Western Canada less voice in the House of Commons. हाँ जी, ਆਪਾਂ ਇੱਥੇ ਕੁਈਨ ਮੈਨਰ ਹਾਲ ਪਹੁੰਚੇ ਆ। ਇੱਥੇ ਪੈਟਰਿਕ ਬਰਾਊਨ ਜਿਹੜਾ ਸਾਡੇ ਮੇਅਰ ਸਾਹਿਬਾਨ ਨੇ ਅਨਾਉਂਸ ਕੀਤਾ ਕਿ ਉਹ ਜਿਹੜੀ ਫੈਡਰਲ ਲੀਡਰਸ਼ਿਪ ਆ ਕੰਜ਼ਰਵੇਟਿਵ ਪਾਰਟੀ ਦੀ ਉਹ ਸਟੈਪ ਕਰ ਰਹੇ ਆ। ਸੋ ਬਹੁਤ ਵਧੀਆ ਲੱਗਦਾ ਸੀਗਾ। ਮੈਨੂੰ ਇੱਕ ਗੱਲ ਖਾਸ ਕਰਕੇ ਬਹੁਤ ਵਧੀਆ ਲੱਗੀ ਕਿ ਕਹਿੰਦੇ ਜਿੰਨਾ ਚਿਰ ਉਹ ਲੀਡਰਸ਼ਿਪ ਦੀ ਰੇਸ ਦੇ ਵਿੱਚ ਆ ਉਨਾ ਚਿਰ ਆਪਣੀ ਤਨਖਾਹ ਜਿਹੜੀ ਆ ਉਹ ਵਿਲੀਅਮ ਆਜ਼ਰ ਨੂੰ ਡੋਨੇਟ ਕਰੋਗੇ ਜਾਂ ਖਾਲਸਾ ਏਡ ਨੂੰ ਜਾਂ ਉਹਨੇ ਇੱਕ ਹੋਰ ਸੰਸਥਾ ਦਾ ਨਾਮ ਲਿਆ ਸੀਗਾ। ਸੋ ਇੱਦਾਂ ਦਾ ਵਧੀਆ ਇਨੀਸ਼ੀਏਟਿਵ ਉਹਨੇ ਲਿਆ ਆ, ਉਹਨੇ ਸੋਚ ਸਮਝ ਕੇ ਸਟੈਪ ਲਿਆ ਆ। ਆਪਾਂ ਜਿੱਥੇ ਮੇਅਰ ਸਾਡੇ ਸਾਹਿਬਾਨ ਜਾਓਗੇ ਆਪਾਂ ਨਾਲ ਆ ਐਂਡ ਵੀ ਲੁੱਕ ਫੋਰਵਰਡ ਟੂ ਸਪੋਰਟਿੰਗ ਹਿਮ। ਥੈਂਕ ਯੂ। ਓਨਟਾਰੀਓ ਦੇ ਸਿੱਖ ਮੋਟਰਸਾਈਕਲ ਕਲੱਬ ਵੱਲੋਂ ਨਾਨਕਸ਼ਾਹੀ ਨਵੇਂ ਸਾਲ ਦੀ ਆਮਦ ਤੇ ਸਰਬੱਤ ਦੇ ਭਲੇ ਲਈ ਮਿਸੀਸਾਗਾ ਦੇ ਡਿਕਸੀ ਗੁਰਦੁਆਰਾ ਸਾਹਿਬ ਵਿਖੇ ਅਰਦਾਸ ਅਤੇ ਸਹਿਜ ਪਾਠ ਦਾ ਭੋਗ ਪਾਇਆ ਗਿਆ। ਇਸ ਮੌਕੇ ਕਲੱਬ ਵਿੱਚ ਸ਼ਾਮਲ ਹੋਣ ਵਾਲੇ ਨਵੇਂ ਮੈਂਬਰਾਂ ਦਾ ਸਿਰੋਪਾਓ ਪਾ ਕੇ ਸਨਮਾਨ ਵੀ ਕੀਤਾ ਗਿਆ। ਕਲੱਬ ਦੇ ਸਰਪ੍ਰਸਤ ਵੱਲੋਂ ਨਵੇਂ ਰਾਈਡ ਸੀਜ਼ਨ ਦੀ ਸ਼ੁਰੂਆਤ ਤੋਂ ਪਹਿਲਾਂ ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਿਆਂ ਕਲੱਬ ਵੱਲੋਂ ਨੇੜਲੇ ਭਵਿੱਖ 'ਚ ਕੀਤੇ ਜਾਣ ਵਾਲੇ ਕੰਮਾਂ ਦੀ ਵੀ ਚਰਚਾ ਕੀਤੀ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਖ ਮੋਟਰਸਾਈਕਲ ਕਲੱਬ ਆਫ ਅੰਟਾਰੀਓ ਵੱਲੋਂ ਸਰਬੱਤ ਦੇ ਭਲੇ ਦੀ ਖਾਤਰ ਡੈਕਸੀ ਰੋਡ ਗੁਰਦੁਆਰਾ ਸਾਹਿਬ ਵਿਖੇ ਸਹਿਜ ਪਾਠ ਦੇ ਭੋਗ ਪਾਏ ਜਾਂਦੇ ਨੇ ਤੇ ਸਾਰਿਆਂ ਨੂੰ ਜਿਹੜੇ ਵੀ ਸਾਰੇ ਪਹੁੰਚੇ ਆ, ਜਿੰਨੇ ਵੀ ਪਹੁੰਚੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਸਿੱਖ ਮੋਟਰਸਾਈਕਲ ਕਲੱਬ ਹਮੇਸ਼ਾ ਹੀ ਸਿੱਖ ਕੌਮ ਦੇ ਸਾਰੀ ਕਮਿਊਨਿਟੀ ਨਾਲ ਖੜੀ ਰਹਿੰਦੀ ਆ। ਸੋ ਸਾਰੇ ਦੀ ਸਰਬੱਤ ਦੇ ਭਲੇ ਦੀ ਖਾਤਰ ਅੱਜ ਅਰਦਾਸ ਕੀਤੀ ਜਾਣੀ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਮੇਰੇ ਵੀਰ ਭੈਣ ਇੱਥੇ ਆਇਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਮੋਟਰਸਾਈਕਲ ਕਲੱਬ ਆਫ ਅੰਟਾਰੀਓ ਵੱਲੋਂ ਅੱਜ ਅੰਟਾਰੀਓ ਦੇ ਵਿੱਚ ਸਹਿਜ ਪਾਠ ਦੇ ਭੋਗ ਪਾਏ ਗਏ ਹਨ ਕਿਉਂਕਿ ਨਾਨਕਸ਼ਾਹੀ ਨਵਾਂ ਸਾਲ ਜਿਹੜਾ ਉਹ ਕੱਲ੍ਹ ਤੋਂ ਸ਼ੁਰੂ ਹੋ ਰਿਹਾ। ਨਾਨਕਸ਼ਾਹੀ ਨਵੇਂ ਸਾਲ ਨੂੰ ਮੁੱਖ ਰੱਖਦਿਆਂ ਹੋਇਆਂ ਕਿਉਂਕਿ ਇਹਨਾਂ ਕੁ ਦਿਨਾਂ ਦੇ ਵਿੱਚ ਹੀ ਜਿਹੜੇ ਕੈਨੇਡਾ ਭਰ ਦੇ ਵਿੱਚ ਮੋਟਰਸਾਈਕਲਿਸਟ ਨੇ ਜਿਹੜੇ ਆਪਣੇ ਮੋਟਰਸਾਈਕਲ ਲੈ ਕੇ ਨਿਕਲਦੇ ਆ, ਸੋ ਉਹਨਾਂ ਦੀ ਸਿਹਤਯਾਬੀ ਲਈ, ਉਹਨਾਂ ਦੀ ਚੜ੍ਹਦੀ ਕਲਾ ਲਈ ਗੁਰੂ ਮਹਾਰਾਜ ਦਾ ਓਟ ਆਸਰਾ ਲਿਆ ਗਿਆ ਹੈਗਾ ਤਾਂ ਕਿ ਮਨੁੱਖਤਾ ਜਿਹੜੀ ਆ ਉਹ ਵਧੇ ਫੁੱਲੇ ਚੜ੍ਹਦੀ ਕਲਾ ਵਿੱਚ ਜਾਵੇ। ਅਤੇ ਇਹਦੇ ਨਾਲ ਹੀ ਜਿੱਥੇ ਅੱਜ ਅੰਟੈਰੀਓ ਦੇ ਵਿੱਚ ਇਹ ਸਹਿਜ ਪਾਠ ਦੇ ਭੋਗ ਪਾਇਆ ਜਾ ਰਿਹਾ, ਇਸੇ ਤਰ੍ਹਾਂ ਹੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਵੀ ਅੱਜ ਦੇ ਦਿਨ ਹੀ ਸਾਡਾ ਜਿਹੜਾ BC ਵਾਲਾ ਚੈਪਟਰ ਆ ਉਹ ਵੀ ਇਸੇ ਤਰ੍ਹਾਂ ਹੀ ਸਹਿਜ ਪਾਠ ਦੇ ਭੋਗ ਪਾ ਰਿਹਾ ਹੈਗਾ। ਜਿੱਥੇ ਜਿੱਥੇ ਇੱਕ ਇਹ ਛੋਟਾ ਜਿਹਾ ਕਾਫਲਾ ਕਿਸੇ ਸਮੇਂ ਚੱਲਿਆ ਸੀਗਾ, ਅੱਜ ਇਹ ਨੈਸ਼ਨਲ ਲੈਵਲ ਦੀ ਆਰਗੇਨਾਈਜੇਸ਼ਨ ਬਣ ਕੇ ਜਿਹੜਾ ਉਹ ਲੋਕਾਂ ਦੇ ਵਿੱਚ ਉੱਭਰਿਆ ਹੈਗਾ। ਸਿੱਖ ਮੋਟਰਸਾਈਕਲ ਕਲੱਬ ਮੁੱਢ ਕਦੀਮ ਤੋਂ ਹੀ ਜਦੋਂ ਦੀ ਹੋਂਦ ਵਿੱਚ ਆਈ ਹੈ, ਮਨੁੱਖਤਾ ਦੇ ਭਲੇ ਲਈ, ਸਿੱਖ ਬੋਲਬਾਲਿਆਂ ਦੀ ਚੜ੍ਹਦੀ ਕਲਾ ਲਈ ਹਮੇਸ਼ਾ ਯਤਨਸ਼ੀਲ ਰਹੀ ਆ। ਪਿਛਲੇ ਸਮੇਂ ਦੇ ਵਿੱਚ ਜਿਹੜੀ ਡਾਇਬਟੀਜ਼ ਕੈਨੇਡਾ ਦੀ ਰਾਈਡ ਕੀਤੀ ਗਈ, ਉਹਦੇ ਵਿੱਚ ਨੈਸ਼ਨਲ ਡਾਇਬਟੀਜ਼ ਡੇ ਵਾਲੇ ਦਿਨ ਸਿਰਫ 3 ਆਰਗੇਨਾਈਜੇਸ਼ਨਾਂ ਨੂੰ ਰਿਕੋਗਨਾਈਜ਼ ਕੀਤਾ ਗਿਆ, ਜਿਹਦੇ ਵਿੱਚ ਸਿੱਖ ਮੋਟਰਸਾਈਕਲ ਕਲੱਬ, ਡੈਨਾ ਕੇਅਰ ਅਤੇ ਤੀਸਰਾ ਮੇਰੇ ਦਿਮਾਗ 'ਚੋਂ ਨਾਂ ਵਿਸਰ ਗਿਆ ਹੈਗਾ ਜੀ। ਇਹ 3 ਆਰਗੇਨਾਈਜੇਸ਼ਨਾਂ ਨੂੰ ਰਿਕੋਗਨਾਈਜ਼ ਕੀਤਾ ਗਿਆ। ਇਹਦੇ ਨਾਲ ਹੀ ਬੈਂਟਿੰਗ ਹਾਊਸ ਦੇ ਵਿੱਚ
ਸਿੱਖ ਮੋਟਰਸਾਈਕਲ ਕਲੱਬ ਦੇ ਕਮਿਊਨਿਟੀ ਦੇ ਆਸਰੇ ਕੀਤੇ ਹੋਏ ਯਤਨਾਂ ਸਦਕਾ ਅੱਜ ਬੈਂਟਿੰਗ ਹਾਊਸ ਦੇ ਵਿੱਚ ਸਿੱਖ ਮੋਟਰਸਾਈਕਲ ਕਲੱਬ ਆਫ ਅੰਟੈਰੀਓ ਦਾ ਜਿਹੜਾ ਉਹ ਸਟੋਨ ਲੱਗਿਆ ਹੋਇਆ ਹੈਗਾ। ਇਹ ਇੱਕ ਬੜੀ ਵੱਡੀ ਪ੍ਰਾਪਤੀ ਹੈਗੀ ਆ ਸਾਡੇ ਭਾਈਚਾਰੇ ਦੇ ਲਈ। ਇਸ ਸਾਲ ਵੀ ਇਸੇ ਤਰ੍ਹਾਂ ਹੀ ਓਪਨਿੰਗ ਸੀਜ਼ਨ ਤੋਂ ਬਾਅਦ 2 ਚੈਰਿਟੀ ਰਾਈਡਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਇੱਕ ਅੰਟੈਰੀਓ ਦੇ ਵਿੱਚ ਜੂਨ 1984 ਦੇ ਸ਼ਹੀਦਾਂ ਨੂੰ ਸਮਰਪਿਤ ਕਰਕੇ 5 ਜੂਨ ਨੂੰ ਕੈਨੇਡੀਅਨ ਵੈਟਰਨ ਮੋਟਰਸਾਈਕਲ ਕਲੱਬ ਅਤੇ ਸਿੱਖ ਮੋਟਰਸਾਈਕਲ ਕਲੱਬ, ਇਹ ਦੋਨੋਂ ਆਰਗੇਨਾਈਜੇਸ਼ਨਾਂ ਹੋਸਟ ਆਰਗੇਨਾਈਜੇਸ਼ਨਾਂ ਹੋਣਗੀਆਂ। ਇਹਨਾਂ ਨੇ ਰੈਨੋਜ਼ ਫਾਰ ਹੀਰੋਜ਼ ਦੇ ਲਈ ਰਾਈਡ ਕਰਨੀ ਹੈਗੀ ਆ। ਇਹ ਵੀ ਸਾਡੀ ਚੈਰਿਟੀ ਰਾਈਡ ਹੋਊਗੀ ਜੀ। ਔਰ ਜਿੱਥੇ ਜਿੱਥੇ ਸਿੱਖ ਮੋਟਰਸਾਈਕਲ ਕਲੱਬ ਇਹ ਰਾਈਡ ਕਰਨ ਜਾ ਰਹੀ ਆ, ਉੱਥੇ ਨੈਸ਼ਨਲ ਲੈਵਲ ਦੇ ਉੱਤੇ ਇੱਕ ਨੈਸ਼ਨਲ ਚੈਰਿਟੀ ਲਈ, ਜਿਵੇਂ ਪਿਛਲੇ ਸਾਲ ਅਸੀਂ ਜਿਹੜੀ ਆ ਰਾਈਡ ਕੀਤੀ ਸੀ ਡਾਇਬਟੀਜ਼ ਕੈਨੇਡਾ ਲਈ, ਇਸ ਸਾਲ ਵੀ ਨੈਸ਼ਨਲ ਚੈਰਿਟੀ ਦੇ ਲਈ 31 ਜੁਲਾਈ ਨੂੰ ਇਹ ਰਾਈਡ ਹੋਊਗੀ ਕੈਨੇਡਾ ਭਰ ਦੇ ਵਿੱਚ। ਇਹਨਾਂ ਰਾਈਡਾਂ ਦੇ ਨਾਲ ਨਾਲ ਹੀ ਜਿਹੜੇ ਆ ਉਹ ਹੋਰ ਪ੍ਰੋਗਰਾਮ ਚੱਲਦੇ ਰਹਿਣਗੇ। ਅੱਜ ਅਸੀਂ ਸਮੁੱਚੇ ਭਾਈਚਾਰੇ ਲਈ, ਸਮੁੱਚੇ ਮੋਟਰਸਾਈਕਲਾਂ ਨਾਲ ਜੁੜੇ ਹੋਏ ਲੋਕਾਂ ਦੀ ਚੜ੍ਹਦੀ ਕਲਾ ਦੇ ਲਈ ਇਹ ਸਹਿਜ ਪਾਠ ਦੇ ਭੋਗ ਪਏ ਹਨ। ਸਮੁੱਚੇ ਭਾਈਚਾਰੇ ਨੂੰ ਨਾਨਕਸ਼ਾਹੀ ਸਿੱਖ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੈਸ ਦੀਆਂ ਵਧਦੀਆਂ ਕੀਮਤਾਂ ਨੂੰ ਲੈ ਕੇ ਜਿੱਥੇ ਲੋਕ ਪਰੇਸ਼ਾਨ ਹੋ ਰਹੇ ਹਨ, ਉੱਥੇ ਗੈਸ ਦੀਆਂ ਵਧਦੀਆਂ ਕੀਮਤਾਂ ਦਾ ਕੋਈ ਅੰਤ ਨਾ ਹੋਣ ਦੇ ਨਾਲ ਹਿਮੋਲਟੋਨੀਅਨ ਦੇ ਇੱਕ ਸਮੂਹ ਨੇ ਸਿਟੀ ਹਾਲ ਵਿੱਚ ਇਕੱਠੇ ਹੋ ਕੇ ਕਿਹਾ ਕਿ ਇਹ ਕੈਨੇਡਾ ਲਈ ਜੈਵਿਕ ਈਂਧਨ ਤੋਂ ਦੂਰ ਅਤੇ ਸਾਫ਼ ਊਰਜਾ ਵਾਲਾ ਇੱਕ ਸਹੀ ਤਬਦੀਲੀ ਕਰਨ ਦਾ ਸਹੀ ਸਮਾਂ ਹੈ, ਜਿਸ ਨਾਲ ਗੈਸ ਦੀਆਂ ਕੀਮਤਾਂ ਵਿੱਚ ਕਮੀ ਦੇਖੀ ਜਾ ਸਕਦੀ ਹੈ। I drove by, was 168. I came by, was 167, pulled in. I do kind of dread the day that my employer asked me to come back into work because I don't know if I'm going to be able to afford gas to drive that far. Crazy gas prices, but of course I can fill it up every night at home on electric, and usually that's pretty good for me. Like I can go back and forth to work. I actually am considering one, but it won't be for a few years just because of commitments with my current vehicle. I'm riding it out. No electric vehicle for me. No. I'm spoiled. I love this car. It just rides so nice. It would be really nice if we had some more government support for buying our EV vehicles like they do in the US, but I think that we'll wake up at some point and go that route. We have a government that says that it wants to deal with the climate crisis. And if we're going to deal with the climate crisis, the biggest source of climate emissions, carbon emissions in Canada, is the extraction and processing of fossil fuels. Instead of allowing that transition to be messy for everybody and more expensive, we just support people to get through it. So if things are more expensive for a bit, provide them the funding to be able to pay for it. And I promise that that will be cheaper than having to deal with the resulting impacts afterwards. BC-RCMP ਵਿੱਚ ਕਾਫੀ ਸਮਾਂ ਕਤਲਾਂ ਦੀ ਜਾਂਚ ਕਰਨ ਵਾਲੀ ਏਜੰਸੀ IHIT ਦੀ ਵਾਗਡੋਰ ਸੰਭਾਲਣ ਤੋਂ ਬਾਅਦ ਸੁਪਰੀਡੈਂਟ ਦੇਵ ਚੌਹਾਨ ਹੁਣ ਰਿਚਮੰਡ RCMP ਡਿਟੈਚਮੈਂਟ ਦੇ ਆਫੀਸਰ ਇੰਚਾਰਜ ਦਾ ਅਹੁਦਾ ਸੰਭਾਲ ਰਹੇ ਹਨ। ਇਹ ਦੂਜੀ ਅਜਿਹੀ RCMP ਡਿਟੈਚਮੈਂਟ ਹੈ ਜਿੱਥੇ ਕਿਸੇ ਪੰਜਾਬੀ ਪੁਲਿਸ ਅਫਸਰ ਦੀ ਇਸ ਦਰਜੇ ਦੇ ਅਹੁਦੇ ਤੇ ਨਿਯੁਕਤੀ ਹੋਈ ਹੈ। ਇਸ ਨਵੇਂ ਅਹੁਦੇ ਨੂੰ ਉਹ ਕਿਸ ਤਰ੍ਹਾਂ ਸੰਭਾਲਣਗੇ, ਇਸ ਬਾਰੇ ਉਹਨਾਂ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ। ਮੈਨੂੰ ਇੱਥੇ IHIT ਦੇ ਵਿੱਚ 5 ਸਾਲ ਹੋ ਗਏ। ਮੈਂ ਇੱਥੇ 2017 ਚ ਆਇਆ ਸੀਗਾ ਐਸ ਐਨ ਇੰਸਪੈਕਟਰ, ਤੇ 2019 ਚ ਮੈਨੂੰ ਸੁਪਰਟੈਂਡੈਂਟ ਦੀ ਪ੍ਰਮੋਸ਼ਨ ਮਿਲੀ ਸੀਗੀ। ਤੇ ਜਸਟ ਰੀਸੈਂਟਲੀ 2 ਮਹੀਨੇ ਪਹਿਲਾਂ ਮੈਨੂੰ ਓਪਰਚੁਨਿਟੀ ਹੋਈ ਸੀਗੀ ਟੂ ਕੰਪੀਟ ਫॉर ਦ ਰਿਚਮੰਡ ਜੌਬ, ਦੀ ਆਫਸਰ ਇੰਚਾਰਜ, ਔਰ ਜਿੱਦਾਂ ਆਪਾਂ ਕਹਿੰਦੇ ਪੁਲਿਸ ਚੀਫ ਜੌਬ ਫॉर ਰਿਚਮੰਡ ਡਿਟੈਚਮੈਂਟ। ਸੋ ਉਹ ਮੈਂ ਕੰਪੀਟੀਸ਼ਨ ਕੀਤਾ ਤੇ ਉਹ 'ਚ ਮੈਂ ਸਕਸੈਸਫੁਲ ਹੋਇਆ। ਤੇ ਸੋ ਆਮ ਨਾਓ ਲੁਕਿੰਗ ਫॉरवर्ड ਟੂ ਡੂਇੰਗ ਸਮਥਿੰਗ ਡਿਫਰੈਂਟ, ਸਮਥਿੰਗ ਨਿਊ then I hit and go to Richmond and lead a detachment as a detachment commander. ਦੇਖੋ ਨੰਬਰ 1 ਚੈਲੰਜ ਜਿਹੜੇ ਅਸੀਂ ਸਾਰੇ ਫੇਸ ਕਰ ਰਹੇ ਹਾਂ, ਭਾਵੇਂ ਸਰੀ ਹੋਵੇ, ਵੈਨਕੂਵਰ ਜਾਂ ਰਿਚਮੰਡ, ਇਟਸ ਗੈਂਗ ਵਾਇਲੈਂਸ, ਰਾਈਟ। ਤੇ ਉਹ ਤਾਂ ਸਾਡਾ ਨੰਬਰ 1, ਉਹਦੇ 'ਚ ਮੇਰੀ ਆਲਰੇਡੀ ਬੈਕਗਰਾਊਂਡ ਹੈਗੀ ਆ, ਐਕਸਪੀਰੀਅੰਸ ਹੈਗਾ, ਮੇਰੀਆਂ ਪਾਰਟਨਰਸ਼ਿਪਸ ਹੈਗੀਆਂ। ਸੋ ਆਈ ਵਿਲ ਯੂਜ਼ ਦੈਟ ਐਕਸਪੀਰੀਅੰਸ, ਦੋਜ਼ ਪਾਰਟਨਰਸ਼ਿਪਸ, ਕੋਲੈਬੋਰੇਸ਼ਨ to help Richmond with addressing gang violence there. ਪਰ ਜਿੱਦਾਂ ਤੁਸੀਂ ਕਿਹਾ hate crime exists everywhere. So I know Richmond 'ਚ ਵੀ ਕਾਫੀ incidents ਹੋਏ ਸੀਗੇ, recently ਵੀ ਹੋਇਆ ਸੀਗਾ, and it was captured on video and it was high profile. So ਉਹ ਤਾਂ ਦੇਖੋ ਆਪਣੀ ਹੁੰਦੀ ਆ, education ਹੁੰਦੀ ਆ, we have to educate the community, and Richmond is a diverse community. I mean 66% of Richmond's population, ਉਹਨਾਂ ਦੀ first language ਨਾ English ਆ ਨਾ French ਆ। So it goes to show you ਕਿੰਨੀ diverse community ਹੈਗੀ ਆ।
ਕਈ ਵੱਖ-ਵੱਖ ਖੇਤਰਾਂ ਦੀ ਤਰ੍ਹਾਂ ਸਾਊਥ ਏਸ਼ੀਅਨ ਭਾਈਚਾਰੇ ਦੇ ਲੋਕਾਂ ਨੇ ਖੇਡ ਜਗਤ ਵਿੱਚ ਵੀ ਆਪਣਾ ਵੱਖਰਾ ਮੁਕਾਮ ਹਾਸਲ ਕੀਤਾ ਹੈ। ਇਸੇ ਤਰ੍ਹਾਂ ਦੀ ਕਹਾਣੀ ਹੈ ਇੱਕ ਉਸ ਵਿਅਕਤੀ ਦੀ ਜਿਹੜਾ ਕਿ ਛੋਟੀ ਉਮਰ ਹੀ ਇੰਡੀਆ ਤੋਂ ਕੈਨੇਡਾ ਆ ਗਿਆ ਸੀ ਅਤੇ ਉਸਨੇ ਬਾਕਸਿੰਗ ਦੀ ਖੇਡ ਵਿੱਚ ਆਪਣਾ ਚੰਗਾ ਨਾਮ ਬਣਾਇਆ ਹੈ। ਬਾਕਸਿੰਗ ਦੀ ਸ਼ੁਰੂਆਤ ਮੇਰੇ ਪਿੰਡ ਤੋਂ ਹੋਈ ਜੀ। ਸਾਡੇ ਪਿੰਡ ਦੇ ਵਿੱਚ ਸ਼ੇਰੇ ਪੰਜਾਬ ਸਪੋਰਟਸ ਅਕੈਡਮੀ 2006 ਦੇ ਵਿੱਚ ਸਟਾਰਟ ਹੋਈ ਜੀ। ਸੋ ਉੱਥੇ ਮੈਂ ਜਿਵੇਂ ਪਿੰਡਾਂ ਦੇ ਵਿੱਚ ਇੱਕ ਐਲਤੀ ਜਿਹਾ ਜਵਾਕ ਹੁੰਦਾ ਉਹ ਖੇਡਣ ਚਲਾ ਜਾਂਦਾ, ਉੱਥੇ ਮੈਂ ਕੰਧ 'ਤੇ ਬੈਠਾ ਦੇਖੀ ਜਾ ਰਿਹਾ ਸੀ ਉਹਨਾਂ ਨੂੰ ਵੀ ਇਹ ਕੀ ਕਰੀ ਜਾਂਦੇ, ਮੁੱਕੇ ਜੇ ਮਾਰੀ ਜਾਂਦੇ ਆ। ਸੋ ਉੱਥੇ ਮੇਰੀ ਇੱਕ ਬਾਕਸਰ ਮੁੰਡਾ ਸੀ, ਉਹਦੇ ਨਾਲ ਮੇਰੀ ਲੜਾਈ ਹੋ ਗਈ। ਉਹ ਕਹਿੰਦਾ ਤੂੰ ਇੱਥੇ ਕੀ ਕਰਦਾ? ਮੈਂ ਕਿਹਾ ਮੈਂ ਉਹੀ ਦੇਖਣ ਆਇਆ ਤੁਸੀਂ ਕੀ ਕਰਦੇ ਆ। ਸੋ ਉਹ ਕਹਿੰਦਾ ਉੱਥੇ ਮੇਰੀ ਉਹਨਾਂ ਤੂੰ ਮੈਂ ਹੋ ਗਈ। ਸੋ ਉਹਨੇ ਜਦੋਂ ਲੜਨ ਲੱਗੇ ਅਸੀਂ ਅਤੇ ਉੱਥੋਂ ਦੇ ਜਿਹੜੇ ਪ੍ਰਬੰਧਕ ਸੀਗੇ ਉਹ ਕਹਿੰਦੇ ਜੇ ਤੁਸੀਂ ਬਾਕਸਿੰਗ ਕਰਨੀ ਆ ਤਾਂ ਤੁਸੀਂ ਗਲਵਸ ਪਾ ਲਾ ਅਤੇ ਫਿਰ ਤੁਸੀਂ ਇਹ ਫਾਈਟ ਲੜਿਓ। ਅਤੇ ਫਿਰ ਉੱਥੇ ਅਸੀਂ ਫਾਈਟ ਕਰਨ ਲੱਗੇ ਅਤੇ ਇਸ ਤੋਂ ਬਾਅਦ ਹੀ ਮੇਰਾ ਉੱਥੇ ਇੰਨਾ ਮਨ ਲੱਗ ਗਿਆ ਮੇਰਾ ਬਾਕਸਿੰਗ ਦੇ ਨਾਲ। ਅਤੇ ਮੈਂ ਐਵਰੀ ਡੇ ਉੱਥੇ ਮੈਂ ਟ੍ਰੇਨਿੰਗ ਕਰਨ ਲੱਗ ਗਿਆ ਸੁਬਾਹ ਸ਼ਾਮ। 16 ਸਾਲ ਦਾ ਸੀ ਜਦੋਂ ਇੱਥੇ ਆਇਆ। ਸਾਡੇ ਪਿੰਡ ਵਿੱਚ ਸਿੱਧੂ ਭਰਾਵਾਂ ਨੇ ਬਾਕਸਿੰਗ ਜਿਹੜੀ ਸ਼ੇਰੇ ਪੰਜਾਬ ਸਪੋਰਟਸ ਅਕੈਡਮੀ ਸਟਾਰਟ ਕੀਤੀ ਆ ਜੀ। ਸੋ ਬਲਦੇਵ ਸਿੰਘ ਸਿੱਧੂ ਹੋਰੀ ਉਹ ਜਦੋਂ ਸਾਡੇ ਪਿੰਡ ਅਕੈਡਮੀ 'ਚ ਆਏ ਅਤੇ ਉਹਨਾਂ ਨੇ ਦੇਖਿਆ ਵੀ ਇਹ ਸੁਖਦੀਪ, ਉਦੋਂ ਮੈਂ ਸਕੂਲ ਨੈਸ਼ਨਲ ਚੈਂਪੀਅਨ ਬਣਿਆ ਸੀ। ਸੋ ਉਹਨਾਂ ਨੇ ਜਦੋਂ ਦੇਖਿਆ ਵੀ ਉਹ ਮੇਰੇ ਘਰਦਿਆਂ ਕੋਲ ਗਏ, ਉਹ ਕਹਿੰਦੇ ਵੀ ਇਹਦੇ 'ਚ ਡਿਫਰੈਂਟ ਇੱਕ ਤਰ੍ਹਾਂ ਦਾ ਜਿਵੇਂ ਟੈਲੈਂਟ ਆ ਵੀ ਤੁਸੀਂ ਇਹਦੀ ਐਡਵਾਂਸ ਟ੍ਰੇਨਿੰਗ ਦੇ ਲਈ ਤੁਸੀਂ ਮੈਨੂੰ ਇਹ ਆਪਦਾ ਬੱਚਾ ਦੇ ਦਿਓ ਜੀ। ਉਹ ਕਹਿੰਦੇ ਵੀ ਤੁਹਾਡਾ ਬੱਚਾ ਹੀ ਆ। ਉਹ ਕਹਿੰਦੇ ਠੀਕ ਆ ਜੀ। ਸੋ ਉਹਨਾਂ ਨੇ ਫਿਰ ਮੈਨੂੰ ਇੱਥੇ ਲੈ ਕੇ ਆਂਦਾ, ਮੇਰੀ ਟ੍ਰੇਨਿੰਗ ਕਰਵਾਈ ਸੀ। ਪਹਿਲੇ ਮੈਚ ਹੀ ਮੇਰੀ ਇੰਜਰੀ ਹੋ ਗਈ ਸੀ ਅਤੇ ਮੇਰੇ ਅੱਗੇ 4 ਮੈਚ ਹਜੇ ਰਹਿੰਦੇ ਸੀ। ਸੋ ਮੈਂ ਕਿਹਾ ਵੀ ਜੇ ਮੈਂ ਇੱਕ ਹੱਥ ਇੰਜਰੀ ਹੋ ਗਈ, ਮੈਂ ਕਿਹਾ ਫਿਰ ਮੈਂ ਆਪਦੇ ਵੱਡੇ ਵਡੇਰਿਆਂ ਨੂੰ ਆਪਦੇ ਆਪ ਨੂੰ ਦਿਮਾਗ 'ਚ ਲੈ ਕੇ ਆਂਦਾ। ਮੈਂ ਕਿਹਾ ਉਹਨਾਂ ਦੇ ਬੰਦ ਕਟਵਾਏ ਉਹਨਾਂ ਨੇ ਅਤੇ ਉਹਨਾਂ ਨੇ ਇੰਨੀ ਮੰਨੀ ਅਤੇ ਮੈਂ ਕਿਹਾ ਤਾਂ ਛੋਟੀ ਜਿਹੀ ਇੰਜਰੀ ਆ, ਹੱਥ ਹੀ ਟੁੱਟਿਆ, ਇਹਦੇ ਨਾਲ ਕੀ ਹੋ ਜਾਊਗਾ। ਸੋ ਫਿਰ ਮੈਂ ਆਪਦੇ ਯੋਧਿਆਂ ਨੂੰ ਵੱਡੇ ਵਡੇਰਿਆਂ ਨੂੰ ਯਾਦ ਕਰਦਾ, ਗੁਰੂ ਗੋਬਿੰਦ ਸਿੰਘ ਜੀ ਹੁਣਾਂ ਨੂੰ ਯਾਦ ਕਰਦਾ, ਦਸ਼ਮੇਸ਼ ਪਿਤਾ ਨੂੰ ਯਾਦ ਕਰਦਾ ਅਤੇ ਫਿਰ ਉਹਦੇ ਨਾਲ ਫਿਰ ਮੈਨੂੰ ਜਿਵੇਂ ਐਨਰਜੀ ਮਿਲਦੀ ਆ। ਸੱਟਾਂ ਫਿੱਟਾਂ ਤਾਂ ਵੱਜਦੀਆਂ ਹੀ ਰਹਿੰਦੀਆਂ, ਸੌਕਰ ਦੇ ਵਿੱਚ ਵੱਜਦੀਆਂ ਰਹਿੰਦੀਆਂ, ਕਬੱਡੀ ਦੇ ਵਿੱਚ ਵੱਜਦੀਆਂ ਰਹਿੰਦੀਆਂ, ਬਾਕਸਿੰਗ ਦੇ ਵਿੱਚ ਵੱਜਦੀਆਂ ਰਹਿੰਦੀਆਂ। ਸੋ ਇਹ ਤਾਂ ਇੱਕ ਪਾਰਟ ਆ। With Sook, in comparisons to a lot of athletes that I have around, he's been dedicated to the sport since I've met him. Like this is his full-time job since he's been 17 years old. A lot of young athletes don't have that. I would say it's not even luxury, but not lucky enough to focus on just this. They have school, they have their studies. He finishes schooling back home and came over here, and actually he's flourishing the way we want him to, and this is just the beginning of his career. ਤੇ ਇਸ ਤੋਂ ਬਾਅਦ ਪ੍ਰੋਫੈਸ਼ਨਲ ਦੇ ਵਿੱਚ ਮੇਰੀਆਂ 10 ਫਾਈਟਾਂ ਹੋਈਆਂ ਅਤੇ 10 ਦੀਆਂ 10 ਜਿੱਤਿਆ ਹੋਇਆ ਜੀ ਮੈਂ, ਅਤੇ 4 ਨਾਕਆਊਟ। ਮੇਰੇ ਲਾਸਟ ਫਾਈਟ ਜਿਹੜੀ ਮੇਰੀ ਸੀ ਉਹ ਜੋਰਡਨ ਬਾਲਮੀਰ ਦੇ ਨਾਲ ਹੋਈ ਸੀ, ਜਿਹੜਾ ਕਿ ਉਹ 11 ਜਿੱਤਿਆ ਹੋਇਆ ਸੀ ਅਤੇ 1 ਫਾਈਟ ਹਾਰਿਆ ਸੀ। ਕਾਫੀ ਤਕੜਾ ਬਾਕਸਰ ਸੀ ਅਤੇ ਉਹਨੂੰ ਮੈਂ ਤੀਜੇ ਰਾਊਂਡ ਦੇ ਵਿੱਚ ਨਾਕਆਊਟ ਕੀਤਾ ਜੀ। ਅਤੇ ਇਹ ਮੇਰੀ ਬਾਕਸਿੰਗ ਜਰਨੀ ਹੈ ਜਿਹੜੀ ਮੈਂ ਅਨਡਿਫੀਟਡ ਹਾਂ ਜੀ।